ਨਵਜੋਤ ਸਿੱਧੂ ਨੂੰ ਪਤਾ ਸੀ ਕਿ ਕੈਪਟਨ ਨੇ ਕੁਛ ਨਹੀਂ ਕਰਨਾ ਤੇ ਘਰੇ ਬੈਠੇ ਰਹੇ ਆ ਤਾਂ ਹੁਣ ਫਿਰ ਉਹ 6 ਮਹੀਨਿਆਂ ਦੇ ਫਿਰ ਜੇ ਉਦੋਂ ਹੀ ਲੋਕਾਂ ਦੇ ਹਮਦਰਦ ਸੀ ਬੇਅਦਬੀ ਦਾ ਦਰਦ ਸੀ 4.5 ਸਾਲ ਚੁੱਪ ਕਿਉਂ ਬੈਠੇ ਗੁੰਡੇ ਰਾਜਾਂ ਦੇ ਵਿੱਚ ਪੰਜਾਬ ਨੂੰ ਕਦੇ ਇਨਸਾਫ ਨਹੀਂ ਮਿਲਿਆ ਸੋ ਸਾਨੂੰ ਇਨਸਾਫ ਦੀ ਆਸ ਤਾਂ ਇਹਨਾਂ ਤੋਂ ਖਤਮ ਹੈ ਪਰ ਇਸ ਇਸ਼ੂ ਤੇ ਇਹਨਾਂ ਦੀਆਂ ਸਰਕਾਰਾਂ ਨਹੀਂ ਅਸੀਂ ਬੰਨ ਦੇਣੀਆਂ ਤਾਂ ਕੈਪਟਨ ਸਾਹਿਬ ਦਾ ਪਹਿਲਾਂ ਬਿਆਨ ਆਇਆ ਸੀਗਾ ਕਿ ਜਿਹੜਾ ਕੇਸ ਅਸੀਂ ਲਮਕਾਉਣਾ ਹੋਵੇ ਉਹਨੂੰ CBI ਨੂੰ ਦੇ ਦਿੰਦੇ ਹਾਂ ਜਿਹੜਾ ਠੰਡੇ ਬਸਤੇ 'ਚ ਪਾਉਣਾ ਹੋਵੇ ਸੋ ਉਹ ਸਰਕਾਰ ਅੱਜ ਉਹਨਾਂ ਵਾਅਦਿਆਂ ਤੋਂ ਵੀ ਭੱਜਦੀ ਹੈ ਉਹਨਾਂ ਵਾਅਦਿਆਂ ਤੋਂ ਭੱਜ ਗਈ ਹੈ ਅਤੇ ਦੂਸਰਾ ਪੰਜਾਬ ਦੇ ਵਿੱਚ ਮੈਂ ਕਹਿੰਦਾ ਸਭ ਤੋਂ ਵੱਧ ਨਿਕੰਮੀ ਸਾਬਤ ਹੋਈ ਆ ਜਿਹੜੇ ਦੇ ਵਿੱਚ ਟੀਚਰਾਂ ਨੂੰ ਕੁੱਟ ਪੈ ਰਹੀ ਹੈ ਆਮ ਆਦਮੀ ਆ ਅਕਾਲੀ ਆ ਕਾਂਗਰਸੀ ਆ ਜਾਂ ਕੋਈ ਦੂਜਾ ਤੀਜਾ ਜਿਹੜਾ ਆ ਕੇ ਬੇਅਦਬੀ 'ਤੇ ਵੋਟ ਮੰਗੂਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਅੰਗਰੇਜ਼ੀ ਦੀ ਇੱਕ ਕਹਾਵਤ ਹੈ ਜਸਟਿਸ ਡਿਲੇਡ ਜਸਟਿਸ ਡਿਨਾਈਡ ਨਿਆਇਕ ਪ੍ਰਣਾਲੀ ਦੀ ਖਾਮੀਆਂ ਇਨਸਾਫ ਦੇ ਰਾਹ 'ਚ ਰੋੜਾ ਬੰਦੀਆਂ ਆਈਆਂ ਨੇ ਅਜਿਹਾ ਹੀ ਹੋਇਆ ਬੇਅਦਬੀ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਲਗਾਤਾਰ ਸਰਕਾਰਾਂ ਵੱਲੋਂ ਦਾਅਵੇ ਕੀਤੇ ਗਏ ਪਰ ਮਾਮਲਾ 6 ਸਾਲ ਤੋਂ ਤਿਉਂ ਦਾ ਤਿਉਂ ਹੈ ਸੋ ਅੱਜ ਪੀੜਤ ਪਰਿਵਾਰਾਂ ਵੱਲੋਂ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਜੋ ਸਿਆਸੀ ਲੋਕ ਬੇਅਦਬੀ ਮਾਮਲੇ 'ਤੇ ਸਿਆਸਤ ਕਰ ਰਹੇ ਨੇ ਕੀ ਕਹਿਣਾ ਚਾਹੋਗੇ 6 ਸਾਲ ਦਾ ਸਮਾਂ ਲੰਘਿਆ ਸਰਕਾਰਾਂ ਵੱਲੋਂ ਦਾਅਵੇ ਵੀ ਕੀਤੇ ਗਏ ਨੇ ਪਰ ਮਾਮਲਾ ਉੱਥੇ ਖੜ੍ਹਾ ਬਈ ਜਿਹੜੀ ਸਰਕਾਰ ਇਸ ਇਸ਼ੂ 'ਤੇ ਬੇਸਡ ਸੀ ਜਿਹੜੀ ਸਰਕਾਰ 'ਤੇ ਲੋਕਾਂ ਨੇ ਬੰਨ ਤੋਂ ਪਹਿਲਾਂ ਭਰੋਸਾ ਜਿਤਾਤਾ ਕਿ ਇਸ ਮਸਲੇ ਦਾ ਹੱਲ ਕੈਪਟਨ ਕਰ ਸਕਦਾ ਜਾਂ ਕੈਪਟਨ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੋ ਉਹ ਸਰਕਾਰ ਅੱਜ ਉਹਨਾਂ ਵਾਅਦਿਆਂ ਤੋਂ ਵੀ ਭੱਜਦੀ ਹੈ ਉਹਨਾਂ ਵਾਅਦਿਆਂ ਤੋਂ ਭੱਜ ਗਈ ਹੈ ਅਤੇ ਦੂਸਰਾ ਪੰਜਾਬ ਦੇ ਵਿੱਚ ਮੈਂ ਕਹਿੰਦਾ ਸਭ ਤੋਂ ਵੱਧ ਨਿਕੰਮੀ ਸਾਬਤ ਹੋਈ ਆ ਜਿਹੜੇ ਦੇ ਵਿੱਚ ਟੀਚਰਾਂ ਨੂੰ ਕੁੱਟ ਪੈ ਰਹੀ ਹੈ ਜਿੱਥੋਂ ਸਾਨੂੰ ਇੱਕ ਮਤਲਬ ਸਿੱਖਿਆ ਮਿਲਣੀ ਹੈ ਜਿਹੜੇ ਨੇ ਸਾਨੂੰ ਪੜ੍ਹਾਉਣਾ ਹੈ ਉਹਨਾਂ 'ਤੇ ਲਾਠੀਚਾਰਜ ਕੀਤਾ ਜਾ ਰਿਹਾ ਤਾਂ ਪੰਜਾਬ ਦੇ ਵਿੱਚ ਬੇਅਦਬੀ ਰੋਕਣ ਦੇ ਲਈ ਸਰਕਾਰ ਬਣਾਈ ਸੀ 250 ਤੋਂ ਵਾਰ ਵੱਧ ਬੇਅਦਬੀ ਹੋ ਗਈ ਆ ਬੇਅਦਬੀ ਦੇ ਨਾਲ ਨਾਲ ਸਾਡੇ ਗੁਰਦੁਆਰਿਆਂ ਨੂੰ ਵੀ ਅੱਗਾਂ ਲੱਗ ਗਈਆਂ ਸੋ ਐਡੀ ਕੁ ਮੰਦਭਾਗੀਆਂ ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀ ਜਾਂਦੀਆਂ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਨਾਲ ਟੋਇਆਂ ਦੇ ਵਿੱਚ ਲਾਸ਼ਾਂ ਨਿਕਲਦੀਆਂ ਸੋ ਮੈਂ ਸਮਝਦਾ ਵੀ ਇਹ ਟੋਟਲ ਰਾਜਨੀਤੀ ਕੀਤੀ ਆ ਜਿਹੜੇ ਮੈਨੀਫੈਸਟੋ ਦੇ ਵਿੱਚ ਆਪਦੇ ਵਾਅਦੇ ਲੈ ਕੇ ਆਏ ਸੀ ਸੋ ਉਹਨਾਂ 'ਤੇ ਇਹਨਾਂ ਨੇ ਪੂਰਾ ਨਹੀਂ ਉਤਰਿਆ ਅਤੇ ਰਾਜਨੀਤੀ ਕਰ ਰਹੇ ਆ ਇਸੇ ਕਰਕੇ ਅੱਜ ਅਸੀਂ ਸਾਰੇ ਰਾਜਨੀਤਿਕ ਆਲ ਆਫ ਰਾਜਨੀਤਿਕ ਜਿੰਨੇ ਵੀ ਆ ਆਮ ਆਦਮੀ ਆ ਅਕਾਲੀ ਆ ਕਾਂਗਰਸੀ ਆ ਜਾਂ ਕੋਈ ਦੂਜਾ ਤੀਜਾ ਜਿਹੜਾ ਆ ਕੇ ਬੇਅਦਬੀ 'ਤੇ ਵੋਟ ਮੰਗੂਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਕੀ ਲੱਗਦਾ ਕਿ ਸਿਆਸਤ ਨਾਲ ਪ੍ਰੇਰਿਤ ਆ ਜੋ ਵੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਸਮਾਂ ਰਹਿ ਗਿਆ ਥੋੜ੍ਹਾ ਸਰਕਾਰਾਂ ਇਸ ਵੇਲੇ ਕਿਉਂਕਿ ਇੱਕ ਮੁੱਦਾ ਬਣਾ ਰਹੀਆਂ ਬੇਅਦਬੀ ਮਾਮਲੇ ਨੂੰ ਲੈ ਕੇ ਸਿਰਫ ਸਿਆਸਤ ਨਾਲ ਪ੍ਰੇਰਿਤ ਹੋ ਸਕਦਾ ਹੈ ਬਿਲਕੁਲ ਸਿਆਸਤ ਤੋਂ ਪ੍ਰੇਰਿਤ 101% ਸਿਆਸਤ ਆ ਪੰਜਾਬ ਦੇ ਵਿੱਚ ਇਹਨਾਂ ਕੋਲ ਕੋਈ ਹੋਰ ਗੱਲ ਨਹੀਂ ਰਹੀ ਲੋਕਾਂ ਦੇ ਵਿੱਚ ਜਾਣ ਵਾਸਤੇ ਕਿਉਂਕਿ ਜਿਹੜਾ ਪਹਿਲਾਂ ਇਸ਼ੂ ਰੱਖ ਕੇ ਸਰਕਾਰ ਬਣਾਈ ਸੀ ਉਹ 'ਤੇ ਇਹਨਾਂ ਨੇ ਕੰਮ ਨਹੀਂ ਕੀਤਾ ਦੂਜਿਆਂ 'ਤੇ ਤਾਂ ਲੋਕਾਂ ਦੀ ਨਿਗਾਹ ਹੀ ਨਹੀਂ ਗਈ ਹਜੇ ਲੋਕਾਂ ਨੂੰ ਤਾਂ ਗਲੀਆਂ ਨਾਲੀਆਂ 'ਚ ਉਲਝਾਈ ਬੈਠੇ ਆ ਕਿ ਪੰਜਾਬ ਦੇ ਹੋਰ ਬੇਰੁਜ਼ਗਾਰੀ ਆ ਜਾਂ ਨੌਕਰੀਆਂ ਦਾ ਜਾਂ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਜਾਂ ਪੰਜਾਬ ਦੀ ਖੇਤੀ ਕਾਨੂੰਨਾਂ ਦਾ ਮਸਲਾ ਤਾਂ ਉਹਨਾਂ 'ਤੇ ਤਾਂ ਹਜੇ ਲੋਕ ਇਹਨਾਂ ਦੇ ਜੇ ਮਗਰ ਪੈ ਗਏ ਮੈਂ ਸਮਝਦਾ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਜੇ ਲੋਕ ਸਹੀ ਜਾਗਰੂਕ ਹੋ ਜਾਣ ਤਾਂ ਸੋ ਅਸੀਂ ਇਸੇ ਕਰਕੇ ਕਿਹਾ ਕਿ ਇਹ ਹੁਣ ਵੀ ਜਿਹੜੇ ਨਵਜੋਤ ਸਿੰਘ ਸਿੱਧੂ ਅੱਜ ਪ੍ਰਧਾਨ ਬਣਨ 'ਤੇ ਕਹਿ ਰਹੇ ਆ ਕਿ ਅਸੀਂ ਬੇਅਦਬੀ ਦਾ ਮਸਲਾ ਹੱਲ ਕਰਾਵਾਂਗੇ 2 ਮਹੀਨਾ ਕੁ ਟਵਿੱਟਰ 'ਤੇ ਫੇਸਬੁੱਕ 'ਤੇ ਚੱਲਿਆ ਕੰਮ ਹਾਈਕਮਾਂਡ ਨੇ ਬੁਲਾ ਲਿਆ ਤਾਂ ਚੁੱਪ ਹੋ ਗਿਆ ਹੁਣ ਘਰੇ ਰਹਿ ਗਿਆ ਤਾਂ ਚੁੱਪ ਆ ਜੇ ਘਰੇ ਬੁਲਾ ਲਿਆ ਤਾਂ ਫਿਰ ਚੁੱਪ ਕਰ ਗਿਆ ਫਿਰ ਬੇਅਦਬੀ ਪਾਸੇ ਹੋ ਗਈ ਹੁਣ 6 ਮਹੀਨੇ ਰਹਿੰਦੇ ਆ ਤਾਂ ਕਹਿੰਦੇ ਇਨਸਾਫ ਲੈ ਕੇ ਦੇਵਾਂਗੇ ਅਤੇ ਪਹਿਲੀ ਕੈਬਨਿਟ ਜਦੋਂ 5 ਮਹੀਨਿਆਂ ਬਾਅਦ ਹੁੰਦੀ ਆ 2-3 ਮਹੀਨਿਆਂ ਬਾਅਦ ਜਿਹੜੀ ਵੀ ਹੁੰਦੀ ਆ ਇਹਦੀ ਕੈਬਨਿਟ ਉਹਦੇ ਵਿੱਚ ਹੀ ਕੈਪਟਨ ਨੇ ਕਹਿਤਾ ਸੀ ਵੀ ਲਾਸਟ 6 ਮਹੀਨੇ 'ਚ ਕਰੂਗਾ 4.5 ਸਾਲ ਨਵਜੋਤ ਸਿੱਧੂ ਨੂੰ ਪਤਾ ਸੀ ਕਿ ਕੈਪਟਨ ਨੇ ਕੁਛ ਨਹੀਂ ਕਰਨਾ ਅਤੇ ਘਰੇ ਬੈਠੇ ਰਹੇ ਆ ਤਾਂ ਹੁਣ ਫਿਰ ਉਹ 6 ਮਹੀਨਿਆਂ ਦੇ ਫਿਰ ਜੇ ਉਦੋਂ ਹੀ ਲੋਕਾਂ ਦੇ ਹਮਦਰਦ ਸੀ ਬੇਅਦਬੀ ਦਾ ਦਰਦ ਸੀ 4.5 ਸਾਲ ਚੁੱਪ ਕਿਉਂ ਬੈਠੇ ਸੀ ਬਸ ਉਦੋਂ ਲੱਗਦਾ ਕੀ ਹੈ ਹੁਣ ਕਿਉਂਕਿ ਅਕਾਲੀ ਸਰਕਾਰ ਵੇਲੇ ਜੋਰਾ ਸਿੰਘ ਜਸਟਿਸ ਜੋਰਾ ਸਿੰਘ ਦੀ ਪੜਤਾਲ ਬਣਿਆ ਫਿਰ ਕਾਂਗਰਸ ਸਰਕਾਰ ਆਈ ਰਣਜੀਤ ਸਿੰਘ ਕਮਿਸ਼ਨ ਬਣਿਆ ਪੜਤਾਲੀ ਕਮਿਸ਼ਨ ਬਣਿਆ 450 ਪੰਨੇ ਦਾ ਚਲਾਨ ਪੇਸ਼ ਕੀਤਾ ਗਿਆ ਮਾਣਯੋਗ ਹਾਈ ਕੋਰਟ ਨੂੰ ਰੱਦ ਕਰ ਦਿੱਤਾ ਗਿਆ ਲੱਗਦਾ ਕੀ ਤੁਹਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਹੱਲ ਨਿਕਲੇਗਾ ਦੇਖੋ ਜੀ ਹੱਲ ਤਾਂ ਇਹਦਾ ਨਹੀਂ ਨਿਕਲਣਾ ਕਿਉਂਕਿ 78 ਤੋਂ ਲੈ ਕੇ 2015 ਤੱਕ ਪੰਜਾਬ ਦੇ ਲੋਕਾਂ ਦੇ ਨਾਲ ਸਿੱਖਾਂ ਦੇ ਨਾਲ ਧੱਕਾ ਹੀ ਹੁੰਦਾ ਆ ਚਾਹੇ 84 ਲਾ ਲਓ ਚਾਹੇ ਅਗਲਾ ਕਾਂਡ ਲਾ ਲਓ ਨਕੋਦਰ ਕਾਂਡ ਲਾ ਲਓ ਆ ਪਿੱਛੇ ਜੇ ਹੋ ਕੇ ਹਟਿਆ ਜਾਂ ਹੁਣ 15 ਹੋ ਗਿਆ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੀ ਹੁੰਦਾ ਆ ਅਤੇ ਇਸ ਗੁੰਡੇ ਰਾਜਾਂ ਦੇ ਵਿੱਚ ਪੰਜਾਬ ਨੂੰ ਕਦੇ ਇਨਸਾਫ ਨਹੀਂ ਮਿਲਿਆ ਸੋ ਸਾਨੂੰ ਇਨਸਾਫ ਦੀ ਆਸ ਤਾਂ ਇਹਨਾਂ ਤੋਂ ਖਤਮ ਹੈ ਪਰ ਇਸ ਇਸ਼ੂ 'ਤੇ ਇਹਨਾਂ ਦੀਆਂ ਸਰਕਾਰਾਂ ਨਹੀਂ ਅਸੀਂ ਬੰਨ ਦੇਣੀਆਂ ਸੋ ਸਾਡੇ ਵੱਲੋਂ ਪੀੜਤ ਪਰਿਵਾਰਾਂ ਵੱਲੋਂ ਇਹਨਾਂ ਉਹ ਲੋਕਾਂ ਸਾਰਿਆਂ ਦਾ ਵਿਰੋਧ ਹੋਊਗਾ ਜਿਹੜੇ ਆ ਕੇ ਬੇਅਦਬੀ ਦੇ ਨਾਂ 'ਤੇ ਵੋਟਾਂ ਮੰਗਣ ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਵੇਂ ਦੇਖਦੇ ਹੋ ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਘਿਰਦੇ ਆਏ ਨੇ ਸਰਕਾਰ ਚਲੇਗੀ ਉਹਨਾਂ ਦੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਕਿਹਾ ਜਿਸ ਨੇ ਵੀ ਬੇਅਦਬੀ ਕੀਤੀ ਆ ਉਹਦਾ ਕੱਖ ਨਾ ਰਹੇ ਸੋ ਉਹਨਾਂ ਦੇ ਸਾਰੇ ਦੇਖੋ ਮੈਂ ਫਿਰ ਉਹੀ ਕਹਿੰਦਾ ਵੀ ਕੋਈ ਵੀ ਆ ਪਹਿਲੀ ਗੱਲ ਤਾਂ ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ ਮੈਂ ਇਹੀ ਕਹਿੰਦਾ ਵੀ ਕੋਈ ਵੀ ਆ ਜਿਹੜਾ ਵੀ ਕਹਿੰਦਾ ਬਿਆਨ ਲਵਾਉਂਦਾ ਲਵਾਈ ਜਾਂਦੇ ਆ ਉਹਨਾਂ ਦੇ ਅਗੇਂਸਟ ਜੇ ਕੋਈ ਬੇਅਦਬੀ 'ਤੇ ਬੋਲੂਗਾ ਵੀ ਅਸੀਂ ਬੇਅਦਬੀ ਦਾ ਕਰਾਂਗੇ ਸੋ ਅਸੀਂ ਉਹਦਾ ਵਿਰੋਧ ਕਰਾਂਗੇ
वो चाहे श्रोमणी कमे अकाली दल श्रोमणी का इन्होंने राजनीतिक लोगों की सज़ा बई जी पता की होंगी है कि इन्हों वोट ना पाओ ये अद्धे उ मर जाते हैं सो उ गल उन्होंने से बी 17 के लोगों ने सज़ा देती है उन्होंने कि उन्होंने राज के होया तो जी 5 साल आ लोगों के नाल जज्बात खेडी जाती है खिलवाड़ करी जाती है तो मैं समझता लोग इन्होंने उदो भी माड़ा हशर करेंगे। सो नवजोत सिंह सिद्धू लैके बड़ी आस बजी हुई है लोगों के उत्साह चढ़िया हुआ कांग्रेसी वर्करों के प्रधान बनने तो बाद लगातार उन्होंने वार भी चले उन्होंने कैप्टन अमरिंदर सिंह के नाल भी बेअदबी मामले से दोषियों को गिरफ़्तार किया जाए कि लगता हूँ कि नवजोत सिंह सिद्धू के प्रधान बनने नाल एक सिख जगत के आस बजी है भाई जी नहीं सानू नहीं कोई लगता क्योंकि असी इन्वेस्टिगेशन पढ़ी आ इन्हां सरकारां दा कार्यकाल पढ़िया 2.5 साल इन्होंने आ बुद्धू बनाया मैं कहना चाहुंदा भी 3.5 साल की प्राप्ति इन्हां दी पता की है कहिंदे भी 3.5 साल च CBI तो असी केस वापस लिया पहली प्राप्ति तो कैप्टन साहब का पहला बयान आया सीगा कि जिहड़ा केस असी लमकाउणा होवे उहनूं CBI नूं दे देणे आ जिहड़ा ठंडे बस्ते च पाउणा होवे सो इहनूं पहला ठंडे बस्ते च पाता लोकां दा प्रैशर बणिया इन्हां नूं लिआउणा पिया उह 3.5 ठंडे बस्ते च पाउण लई तां घंटा ही लग्गिया हैंडओवर करती CBI नूं ते 3.5 साल वेच दी कहिंदे असीं उहनां तों वापस लिआंदी आ सो इह लोकां नूं कुल मिला के बुद्धू बना रहे आ ते वोटां दी राजनीति कर रहे आ असीं इहनां दी हुण राजनीति नहीं चलण दिया। सो तुसीं अज्ज प्रैस कॉन्फ्रेंस कीती है मकसद की है तुहाडा? मकसद इह आ कि सानूं इनसाफ तां इहनां ने देणा नहीं उह पासे आ पर लोकां नूं जिहड़े लोक अज्ज वी इस बेअदबी दा दर्द रख के घरां च बैठे आ जुड़े आ हर एक पंजाब दा नौजवान चाहे सिख आ चाहे गैर सिख आ जिहड़ा उस गुरू च आस्था रखदा उहदा हिरदा उलुंदरिया गया उन्होंने दर्द है पंजाब बेअदबी का तो इमोशनली टच किया होया TV ते बोलते असी बेअदबी दाएं कर देंगे दो को उत्थे हंझू जे वहा देंदे बोल देंदे सो असी उन्हां लोकां नूं जागरूक करना चाहुंदे आ कि इन्होंने आपां नूं इनसाफ नहीं लैके देना सो सानूं बेअदबी का इनसाफ उस वाहिगुरू की अदालत चो जरूर मिलेगा उन्हां जिवें कह गए पंजाब दे नाल जिन्हां ने घाण किया उन्हां दा हाल आपां KPS गल वर्गियां दा देखिया ही आ वी मंजे च पिया उन्हां दा की कुछ होया उन्हां नूं मौत भी बेहतर तो माड़ी मौत मिलेगी उन्हां नूं सो इस तरह ही इन्हों का होगा जिन्होंने बेअदबी की आ जिन्होंने कराई आ तो जिन्होंने उन्हें साथ दिता असी इन्हों का विरोध इस करके करा कि जेड़े लोगों हजे ये चीज़ का नहीं पता भी यह बंदे कितों तक गिरे हुए उन्होंने जागरूक करा तो इन्हों का विरोध करा कि इन्हों बेअदबी के छूते वोटा ना पाओ। सो बिल्कुल धन्यवाद। सो बिल्कुल बरगाड़ी मामले में लैके बेअदबी मामले लैके लगातार सियासत है सियासी पार्टियां वालों की जा रही है अज पीड़ता वालों प्रैस कॉन्फ्रेंस की गई है तो सियासी लोगों इस मामले उत्ते सियासत ना करन दी अपील की गई है ते नाल नाल चेतावनी भी दिती गई है अगर इस मामले ते सियासत हुंदी है तां इह उहनां दा डट के विरोध करनगे। कैमरामैन सचिन अरोड़ा दे नाल मनिंदर सिंह दसंबर न्यूज़ चंडीगढ़। वधेरी जानकारी लई लाइक करो साडे फेसबुक पेज नूं ते सबसक्राइब करो यूट्यूब चैनल नूं ते इंस्टाग्राम नूं फॉलो करना ना भुलियो।